प्यार परी सत श्री अकाल दोस्तों, किदा सारे जी? वधिया, मैं भी बिल्कुल ठीक ठाक हाँ। मेरा नाम रणजोत सिंह और तुहाडा सारयां दा स्वागत है मेरे यूट्यूब चैनल और एक होर नवीं वीडियो दे विच। दोस्तों, थंबनेल तां तुसीं देख ही लिया है। अज मैं तुहानूं दस्सांगा कि तुसीं अगर न्यूजीलैंड दा ई वीज़ा फाइल कर रहे हो तो उहदी जिहड़ी एप्लीकेशन है वह किवें फिल करनी है। दोस्तों, स्टैप बाय स्टैप मैं तुहानूं सारी इनफॉर्मेशन देवांगा। दोस्तों, इसदा जिहड़े डॉक्यूमेंट ने और इसकी जिहड़ी फीस है वह मैं तुहानूं लास्ट वीडियो दे विच दस दिती सी। और मैं लास्ट वीडियो दे विच तुहानूं कहा सीगा कि अगर तुसी खुद ब खुद इस चीज़ नूं प्रोसैस करना चाहते हो, इस एप्लीकेशन नूं प्रोसैस करना चाहते हो, तो मैं उहदे वास्ते तुहाडे वास्ते एक होर वीडियो बना दांगा। और इस वीडियो दे विच मैं तुहानूं दस्सांगा कि अगर तुसी न्यूजीलैंड दा वीज़ा बिना किसी एजेंट तो खुद ब खुद फिल करना चाहते हो तो ईजीली किवें फिल कर सकते हो। इस वीडियो नूं पूरा देखियो, पूरा देखोगे तो तुहाडे सारे डाउट जिहड़े ने क्लीयर हो जाएंगे और तुहानूं पता लग जाएगा कि तुहानूं किसी एजेंट कोल जाण दी कोई लोड़ नहीं हैगी, तुसी खुद ब खुद जिहड़ा हैगा यह वीज़ा अप्लाई कर सकते हो। दोस्तों, ठीक है जी। सो मैं तुहानूं लैके चलना अपने लैपटॉप ते और दिखाना है कि किस तरह जिहड़ा हैगा तुसी ई वीज़ा है फिल कर सकते हो। सो मिलने हैं लैपटॉप ते। लैके आ गया तुहानूं अपने लैपटॉप ते और हुण मैं तुहानूं दस्सांगा कि तुसी किस तरह बिना किसी एजेंट तो खुद ब खुद न्यूजीलैंड दा ई वीज़ा जिहड़ा अप्लाई कर सकते हो। दोस्तों, और मैं तुहानूं स्टैप बाय स्टैप हर एक चीज़ दस्सांगा। वीडियो थोड़ी लंबी हो सकती है क्योंकि जिहड़े न्यूजीलैंड ई वीज़ा दे प्रोसैस है ना वो थोड़ा जिहा लंबा हैगा। सो अगर तुसी वीडियो ध्यान नाल देखोगे तो तुहाडा जिहड़ा हैगा सारा कुछ तुहानूं समझ आ जाएगा। और वीडियो लंबी इस करके है कि भी प्रोसैस ज़्यादा लंबा है, सो इस करके थोड़ा वीडियो लंबा हो सकता है। आपां स्टार्ट करने हैं। सब तो पहला इत्थे लिखांगे न्यूजीलैंड वीज़ा फॉर इंडियनस। जिवें क्लिक करांगे दोस्तों थल्ले आवांगे, स्क्रोल डाउन सैकेंड नंबर पर हैगा न्यूजीलैंड वीज़ास। ठीक है जी, यह उन्हां दी ऑफिशियल वैबसाइट है न्यूजीलैंड इमीग्रेशन। ठीक है जी, यह वो पेज हैगा। और जिवें असं इत्थे आवांगे तो इत्थे सर्च करांगे हले आके आप ए टाइप करांगे दोस्तों विजिट वीज़ा। ठीक है जी, होर भी कैटेगरी है ने, असी टूरिस्ट वीज़े वास्ते अप्लाई करना हैगा, सो इस करके जिहड़ा असी विजिट वीज़े ते क्लिक करांगे। जिवें क्लिक करांगे एक होर पेज खुल जाएगा। ठीक है जी, उहदे ते तुहानूं सारी इनफॉर्मेशन मिल जाएगी। और फिर आप क्लिक करांगे इत्थे फीस हैगी, इत्थे स्टे ऑफ ड्यूरेशन हैगा ऑनलाइन। जिवें इहदे ते क्लिक करांगे दोस्तों यह तुहानूं कहेगा कि लॉगिंग करना हैगा। तुसीं पहले अगर तुसीं अकाउंट बनाया तो तुसीं अकाउंट बनाओगे, अदरवाइज जिहड़ा है सीधा जाके लॉगिंग कर सकते हो अगर तुसीं बनाया होया। तो असीं उहदे ते क्लिक करांगे। एक होर नवां इंटरफेस जिदे ते सानू अपना अकाउंट बनाना है दोस्तों। ठीक है जी, मैं तुहानूं एक बार थोड़ा जिहा दस दिना है कि तुसी अकाउंट किवें बनाना है। इत्थे तुसी अपना ईमेल आई डी पाओगे, जद इहनूं सेंड करोगे तो ईमेल आई डी दे उत्ते तुहानूं एक कोड आएगा। जिवें तुसी उहनूं क्लिक करोगे तो तुहाडा थल्ले आ जाएगा। फिर इत्थे तुसी यूजर नेम लिखना है अपना, जो भी तुसी अपना नेम चूज करो। ठीक है जी, उस तो बाद तुसी अपने पासवर्ड बनाने ने और फिर कॉन्टीन्यू कर देना। जिवें कॉन्टीन्यू करोगे एक होर नवा पेज खुलेगा दोस्तों। उस पेज के उत्ते तुहानूं अपना फोन नंबर पाना है और तीन क्वेश्चन होंगे जिदे च तुहाडे बारे कुछ पूछा जाएगा। इस करके कि अगर तुसी पासवर्ड भूल जाते हो तो तुसी उन्हूं दोबारा मतलब कि बना सकते हो। ठीक है जी, सो मैं बनाया होया, सो मैं तुहानूं दोबारा उहदे ते पेज ते लैके चलना जिहदे लॉगिन कर। दोस्तों, जिस तरह तुसी लॉगिन कर लोगे उस तरह एक होर नवा जिहड़ा हैगा पेज खुल जाएगा। ठीक है जी, और असी थल्ले आवांगे, थल्ले आंदे आप करांगे माय वीज़ा ते क्लिक। ठीक है जी, माय वीज़ा ते क्लिक करन दे नाल ही दोस्तों जिहड़ा हैगा यह पेज खुल जाएगा। एहदे च मैं जिहड़ा हैगा तुहाडे वास्ते भर के रख्या होया सीगा कि भई अगर भरना होए तो आप की कर सकते हैं। ठीक है जी, सो मैं तुहानूं दिखाना अगर तुसी नवा बनाना तो तुसी सीधा इत्थे अप्लाई फॉर अ वीज़ा ते क्लिक करोगे और तुहाडे सामने है जे दोस्तों नवा पेज खुल जाएगा। मैं तुहानूं जिहड़ा भरिया होया दोस्तों एक वारी वह दिखा दिंदा। ठीक है जी,
ਦੋਸਤੋ ਤੁਹਾਡਾ ਜਿਹੜਾ ਐਪਲੀਕੇਸ਼ਨ ਫਾਰਮ ਹੈ ਇਸ ਤਰ੍ਹਾਂ ਦਾ ਖੁੱਲ ਜਾਂਦਾ ਹੈਗਾ। ਪਹਿਲਾ ਤੁਹਾਡਾ ਜਿਹੜਾ ਸਟੈਪ ਹੈਗਾ ਉਹ ਹੈ ਆਈਡੈਂਟੀ ਡਿਟੇਲ, ਠੀਕ ਹੈ ਜੀ। ਅਗਰ ਤੁਹਾਡਾ ਇੱਥੇ ਹੈ ਜੀ ਨੋਮੋਨੇਮ, ਇਹਦਾ ਮਤਲਬ ਹੈ ਕਿ ਤੁਹਾਡਾ ਅਗਰ ਇੱਕੋ ਹੀ ਲਾਈਨ ਦੇ ਵਿੱਚ ਪੂਰਾ ਨਾਂ ਹੈ ਤਾਂ ਤੁਸੀਂ ਯੈਸ ਕਰੋਗੇ, ਅਦਰਵਾਈਜ਼ ਨੋ ਕਰੋਗੇ। ਜਿਵੇਂ ਗਿਵਨ ਨੇਮ ਦੇ ਵਿੱਚ ਰਾਜ ਹੈ ਔਰ ਥੱਲੇ ਸਰਨੇਮ ਦੇ ਵਿੱਚ ਸਿੰਘ ਹੈ, ਤਾਂ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਇੱਥੇ ਲਿਖੋਗੇ ਤੁਸੀਂ ਰਾਮ, ਅਗਰ ਤੁਹਾਡਾ ਕੋਈ ਮਿਡਲ ਨੇਮ ਹੈ ਤਾਂ ਤੁਸੀਂ ਉੱਥੇ ਇੱਥੇ ਉਹ ਲਿਖੋਗੇ, ਅਦਰਵਾਈਜ਼ ਸਰਨੇਮ ਦੇ ਵਿੱਚ ਕੁਮਾਰ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਤੁਸੀਂ ਦੋਸਤੋ ਜਿਹੜਾ ਹੈਗਾ ਦੱਸਣਾ ਹੈ ਕਿ ਅਗਰ ਬਈ ਮੈਰਿਜ ਤੋਂ ਬਾਅਦ ਜਾਂ ਫਿਰ ਤੁਸੀਂ ਇਸ ਤੋਂ ਪਹਿਲਾਂ ਕੋਈ ਆਪਣਾ ਨਾਮ ਚੇਂਜ ਕੀਤਾ ਹੈ ਤਾਂ ਯੈਸ, ਅਦਰਵਾਈਜ਼ ਨੋ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਐਪਲੀਕੇਸ਼ਨ ਜਿਹੜੀ ਹੈ ਉਹ ਕਿੱਥੋਂ ਕਰਦੇ ਪਏ ਹੋ, ਐਪਲੀਕੇਸ਼ਨ ਕਿੱਥੋਂ ਪ੍ਰੋਸੀਡ ਕਰਦੇ ਪਏ ਹੋ? ਅਸੀਂ ਕਰਦੇ ਪਏ ਹਾਂ ਇੰਡੀਆ ਤੋਂ, ਠੀਕ ਹੈ ਜੀ। ਕੀ ਤੁਸੀਂ ਇਸ ਤੋਂ ਪਹਿਲਾਂ ਨਿਊਜ਼ੀਲੈਂਡ ਦਾ ਵੀਜ਼ਾ ਅਪਲਾਈ ਕੀਤਾ ਹੈ? ਨਹੀਂ ਕੀਤਾ ਜੀ, ਠੀਕ ਹੈ। ਕਿਸੇ ਅਥਾਰਟੀ ਜਾਂ ਕਿਸੇ ਹੋਰ ਤਰੀਕੇ ਨਾਲ ਤੁਸੀਂ ਵੀਜ਼ਾ ਅਪਲਾਈ ਕੀਤਾ ਹੈ? ਨਹੀਂ ਕੀਤਾ ਜੀ। ਕੀ ਤੁਹਾਡੇ ਕੋਲ, ਥਰਡ ਹੈਗਾ ਜੀ, ਕੀ ਤੁਹਾਡੇ ਕੋਲ ਆਸਟ੍ਰੇਲੀਆ ਦਾ PR ਹੈਗਾ? ਨਹੀਂ ਹੈਗਾ। ਔਰ ਜਿਹਦੇ ਕੋਲ ਹੋਏਗਾ ਉਹ ਯੈਸ ਕਰਕੇ ਡਿਟੇਲ ਪਾ ਦੇਗਾ, ਉਹਨੂੰ ਬਹੁਤ ਜਲਦੀ ਵੀਜ਼ਾ ਮਿਲ ਜਾਏਗਾ, ਕੁਛ ਹੀ ਦਿਨਾਂ ਦੇ ਵਿੱਚ, ਮਤਲਬ ਕਿ ਹਫਤੇ ਦੇ ਵਿੱਚ ਹੀ ਵੀਜ਼ਾ ਮਿਲ ਜਾਏਗਾ। ਔਰ ਇਸ ਤੋਂ ਪਹਿਲਾਂ ਜਿਹੜਾ ਹੈ ਤੁਸੀਂ ਟਰੈਵਲ ਕੀਤਾ ਹੈ ਨਿਊਜ਼ੀਲੈਂਡ ਦੇ ਵਿੱਚ? ਅਗਰ ਕੀਤਾ ਹੈ ਤਾਂ ਯੈਸ, ਅਦਰਵਾਈਜ਼ ਨੋ ਕਰ ਦੇਣਾ ਦੋਸਤੋ, ਠੀਕ ਹੈ ਜੀ। ਹੁਣ ਮੰਗੇਗਾ ਤੁਹਾਡੇ ਪਾਸਪੋਰਟ ਦੀ ਡਿਟੇਲ, ਇੱਥੇ ਤੁਹਾਡਾ ਪਾਸਪੋਰਟ ਨੰਬਰ ਆ ਜਾਏਗਾ, ਪਾਸਪੋਰਟ ਕਿੱਥੋਂ ਇਸ਼ੂ ਹੋਇਆ, ਇੰਡੀਆ ਤੋਂ, ਠੀਕ ਹੈ ਜੀ। ਥਰਡ ਦੇ ਵਿੱਚ ਲਿਖਿਆ ਜੀ ਜਿਸ ਕੰਟਰੀ ਤੋਂ ਤੁਹਾਨੂੰ ਪਾਸਪੋਰਟ ਆਇਆ, ਤੁਸੀਂ ਉੱਥੇ ਰਹਿ ਰਹੇ ਹੋ? ਹਾਂਜੀ, ਅਸੀਂ ਉੱਥੇ ਰਹਿ ਰਹੇ ਹਾਂ, ਤਾਂ ਯੈਸ ਕਰ ਦਾਂਗੇ। ਨੈਸ਼ਨੈਲਿਟੀ ਇੰਡੀਅਨ। ਪਾਸਪੋਰਟ ਦੀ ਜਿਹੜੀ ਹੈਗੀ ਹੈ ਇਸ਼ੂ ਡੇਟ, ਪਾਸਪੋਰਟ ਦੀ ਐਕਸਪਾਇਰੀ ਡੇਟ, ਤੁਹਾਡਾ ਜੈਂਡਰ ਮੇਲ ਫੀਮੇਲ ਜੋ ਵੀ ਹੈਗਾ, ਤੁਹਾਡਾ ਡੇਟ ਆਫ ਬਰਥ ਆ ਜਾਏਗਾ ਇੱਥੇ ਦੋਸਤੋ, ਕੰਟਰੀ ਆਫ ਬਰਥ, ਠੀਕ ਹੈ ਜੀ, ਬਰਥ ਪਲੇਸ ਮਤਲਬ ਕਿ ਕਿਹੜੇ ਸਟੇਟ ਦੇ ਵਿੱਚ ਤੁਹਾਡੇ ਬਰਥ ਹੋਇਆ, ਔਰ ਬਰਥ ਜਿਵੇਂ ਪੰਜਾਬ ਦੇ ਵਿੱਚ ਅੰਮ੍ਰਿਤਸਰ ਵਗੈਰਾ ਹੈਗਾ ਤੁਸੀਂ ਉੱਥੋਂ ਕਰ ਰਹੇ ਹੋ, ਤੇ ਇੱਥੇ ਤੁਹਾਡਾ ਜਿਹੜਾ ਟਾਊਨ ਹੈਗਾ ਉਹ ਆ ਜਾਏਗਾ ਦੋਸਤੋ, ਠੀਕ ਹੈ ਜੀ। ਇੱਥੇ ਦੋਸਤੋ ਤੁਹਾਡਾ ਨੈਸ਼ਨਲ ਆਇਡੈਂਟੀ ਨੰਬਰ ਮਤਲਬ ਕਿ ਆਧਾਰ ਕਾਰਡ ਨੰਬਰ ਪਾ ਸਕਦੇ ਹੋ ਤੁਸੀਂ, ਔਰ ਇੱਥੇ ਕੰਟਰੀ ਹੈਗੀ ਹੈ ਜੀ ਇੰਡੀਆ। ਸਿਟੀਜ਼ਨਸ਼ਿਪ, ਅਗਰ ਤੁਹਾਡੇ ਕੋਲ ਕਿਸੇ ਹੋਰ ਕੰਟਰੀ ਦਾ ਹੈਗਾ ਤਾਂ ਤੁਸੀਂ ਯੈਸ ਕਰਕੇ ਉਹਦੀ ਡਿਟੇਲ ਪਾਓਗੇ, ਅਦਰਵਾਈਜ਼ ਇੱਥੇ ਜਿਹੜਾ ਹੈਗਾ ਨੋ ਕਰ ਦੋਗੇ ਦੋਸਤੋ। ਫਿਰ ਆਪਾਂ ਥੱਲੇ ਆ ਜਾਵਾਂਗੇ ਦੋਸਤੋ, ਇੱਥੇ ਆਪਾਂ ਨੇ ਆਪਣੀ ਫੋਟੋ ਨੂੰ ਅਪਲੋਡ ਕਰ ਦੇਣਾ ਹੈਗਾ। ਜਿਵੇਂ ਆਪਾਂ ਫੋਟੋ ਅਪਲੋਡ ਕਰਾਂਗੇ ਤਾਂ ਇਹ ਜ਼ਿਆਦਾਤਰ ਇਹ ਐਕਸ਼ਨ ਰਿਕੁਆਇਰਡ ਆਏਗਾ, ਲੇਕਿਨ ਤੁਹਾਡੀ ਫੋਟੋ ਜਿਹੜੀ ਹੈ ਇਹਨਾਂ ਦੇ ਡਾਇਮੈਂਸ਼ਨ ਦੇ ਅਕੋਰਡਿੰਗ ਹੀ ਪਾਣੀ ਹੈਗੀ ਹੈ, ਠੀਕ ਹੈ ਜੀ। ਇਹ ਇਹਨਾਂ ਨੇ ਡਾਇਮੈਂਸ਼ਨ ਦਿੱਤਾ ਹੋਇਆ, ਉਸ ਦੇ ਅਕੋਰਡਿੰਗ ਹੀ ਤੁਸੀਂ ਫੋਟੋ ਪਾਇਓ। ਅਗਰ ਇਹ ਆ ਰਿਹਾ ਤਾਂ ਤੁਹਾਡੀ ਫੋਟੋ ਐਕਸੈਪਟੇਬਲ ਨਹੀਂ ਹੈ। ਮੈਂ ਜਸਟ ਤੁਹਾਨੂੰ ਜਿਹੜਾ ਹੈ ਭਰ ਕੇ ਦਿਖਾ ਰਿਹਾ, ਇਸ ਕਰਕੇ ਜਿਹੜਾ ਮੈਂ ਇਹਨੂੰ ਇਗਨੋਰ ਕਰ ਰਿਹਾ, ਠੀਕ ਹੈ ਜੀ। ਕਰੰਟ ਕੰਟਰੀ ਜਿਹੜੀ ਹੈ ਆਪਣੀ ਇੰਡੀਆ ਹੈਗੀ ਹੈ, ਠੀਕ ਹੈ ਜੀ। ਕਿੱਥੇ ਰਹਿੰਦੇ ਹੋ? ਮੈਂ ਦਿੱਲੀ ਰਹਿੰਦਾ, ਜਿਹੜੀ ਵੀ ਸਟੇਟ 'ਚ ਤੁਸੀਂ ਰਹਿੰਦੇ ਹੋ ਤੁਸੀਂ ਉਹ ਲਿਖ ਦੇਣਾ ਹੈਗਾ। ਫਿਜ਼ੀਕਲ ਐਡਰੈਸ, ਤੁਸੀਂ ਮਤਲਬ ਕਿ ਕਿਹੜੀ ਜਗ੍ਹਾ 'ਤੇ ਤੁਸੀਂ ਰਹਿ ਰਹੇ ਹੋ ਉਹਦਾ ਐਡਰੈਸ ਆ ਜਾਏਗਾ ਦੋਸਤੋ। ਔਰ ਇਹ ਹੈਗਾ ਜੀ ਜਿਹੜਾ ਤੁਹਾਡਾ ਐਡਰੈਸ ਹੈ, ਪੋਸਟਲ ਐਡਰੈਸ ਸੇਮ ਹੈਗਾ, ਯੈਸ ਪੋਸਟਲ ਐਡਰੈਸ ਵੀ ਸਾਡਾ ਸੇਮ ਹੈਗਾ। ਔਰ ਅਗਰ ਤੁਹਾਡੇ ਕੋਲ ਕੋਈ ਹੋਰ ਐਡਰੈਸ ਹੈ ਜਿੱਥੇ ਪੋਸਟਲ ਐਡਰੈਸ ਹੋ ਰਹੇਗਾ ਤਾਂ ਤੁਸੀਂ ਉਹਨੂੰ ਨੋ ਕਰਕੇ ਉਹਦੀ ਡਿਟੇਲ ਪਾਉਣੀ ਪਏਗੀ, ਠੀਕ ਹੈ ਜੀ। ਇੱਥੇ ਆਪਾਂ ਪੋਸਟਲ ਐਡਰੈਸ ਸੇਮ ਕਰ ਦਾਂਗੇ, ਯੈਸ। ਇੱਥੇ ਤੁਹਾਡਾ ਈਮੇਲ ਆਈਡੀ ਆਏਗਾ ਦੋਸਤੋ, ਇੱਥੇ ਤੁਹਾਡਾ ਫੋਨ ਨੰਬਰ ਆਏਗਾ, ਇੱਥੇ ਤੁਹਾਡਾ ਐਡੀਸ਼ਨਲ ਕੋਈ ਫੋਨ ਨੰਬਰ ਆਏਗਾ। ਇਹ ਜ਼ਰੂਰੀ ਨਹੀਂ ਹੈ, ਇਹ ਲਾਸਟ ਵਾਲਾ ਤੁਸੀਂ ਛੱਡ ਵੀ ਸਕਦੇ ਹੋ ਦੋਸਤੋ, ਠੀਕ ਹੈ ਜੀ। ਜਦੋਂ ਆਪਾਂ ਸੇਵ ਐਂਡ ਕੰਟੀਨਿਊ ਤੇ ਕਲਿੱਕ ਕਰਾਂਗੇ, ਇੱਕ ਹੋਰ ਜਿਹੜਾ ਹੈਗਾ ਪੇਜ ਖੁੱਲ ਜਾਏਗਾ, ਪਰਪਸ ਆਫ ਵਿਜ਼ਿਟ। ਤੇ ਬਈ ਆਪਾਂ ਇੱਥੇ ਆਪਣਾ ਪਰਪਸ ਦੱਸਣਾ ਹੈਗਾ, ਕਿਉਂ ਅਸੀਂ ਜਾ ਰਹੇ ਹੈਗੇ। ਇੱਥੇ ਲਿਖਿਆ ਵੀ ਅਗਰ ਤੁਹਾਡਾ ਕੋਈ ਮੈਂਬਰਸ਼ਿਪ ਜਾਂ ਕਿਸੇ ਵੀ ਇਮੀਗ੍ਰੇਸ਼ਨ ਨਾਲ ਕੋਈ ਟੂਰਿਜ਼ਮ ਦਾ ਹੈਗਾ ਜਾਂ ਕੋਈ ਪੈਕੇਜ ਵਗੈਰਾ ਹੈਗਾ ਤੇ ਉਹਦੇ ਵਾਸਤੇ ਯੈਸ ਕਰਕੇ ਤੁਸੀਂ ਉਹਦੀ ਡਿਟੇਲ ਪਾਣੀ, ਅਦਰਵਾਈਜ਼ ਇਹਨੂੰ ਨੋ ਕਰ ਦੇਣਾ ਦੋਸਤੋ, ਠੀਕ ਹੈ ਜੀ। ਇਹਦੇ 'ਚ ਲਿਖਿਆ ਵੀ ਤੁਸੀਂ ਜਿਹੜਾ ਹੈਗਾ ਫਾਈਨੈਂਸ਼ਲੀ ਆਪਣੇ ਆਪ ਨੂੰ ਖੁਦ ਸਪੋਰਟ ਕਰੋਗੇ। ਹਾਂਜੀ, ਅਸੀਂ ਖੁਦ ਸਪੋਰਟ ਕਰਾਂਗੇ। ਅਗਰ ਤੁਸੀਂ ਹੋਟਲ ਬੁੱਕ ਕਰਦੇ ਪਏ ਹੋ ਦੋਸਤੋ, ਠੀਕ ਹੈ, ਪਹਿਲੇ ਤੇ ਯੈਸ ਕਰੋਗੇ ਤੇ ਉਹਦੀ ਡਿਟੇਲ ਇੱਥੇ ਪਾਣੇਗੀ ਪਾਣੀ ਪਏਗੀ, ਠੀਕ ਹੈ ਜੀ। ਅਦਰਵਾਈਜ਼ ਨੋ ਕਰਾਂਗੇ। ਇਹ ਪੁੱਛਦਾ ਪਿਆ ਕਿ ਬਈ ਅਗਰ ਤੁਹਾਡੇ ਤੁਹਾਡੇ ਕੋਲ ਜਿਹੜਾ ਤੁਹਾਡਾ ਬੈਂਕ ਬੈਲੈਂਸ ਉਹ 1,000 ਨਿਊਜ਼ੀਲੈਂਡ ਡਾਲਰ ਜਿੰਨਾ ਹੈਗਾ, ਤੁਹਾਡੇ ਕੋਲ ਜਿਹੜਾ ਹੈਗਾ ਉੱਥੇ ਖਰਚਾ ਕਰਨ ਨੂੰ ਪੈਸਾ ਹੈ, $1,000 ਹੋਣਾ ਚਾਹੀਦਾ ਹੈ, ਠੀਕ ਹੈ ਜੀ, ਤੇ ਅਸੀਂ ਉਹਨੂੰ ਯੈਸ ਕਰ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਇੱਥੇ ਜੇ ਆਪਾਂ ਬੁੱਕ ਕਰਾਂਗੇ ਨਾ ਉੱਪਰ ਹੋਟਲ, ਤੇ ਆਪਾਂ ਨੇ ਦੋਸਤੋ ਐ ਕਲਿੱਕ ਕਰਨਾ ਹੈ, ਅਦਰਵਾਈਜ਼ ਅਸੀਂ ਬੁੱਕ ਨਹੀਂ ਕੀਤਾ ਹੋਇਆ ਤੇ ਅਸੀਂ ਐ ਬੁੱਕ ਕਰ ਦਾਂਗੇ ਪਰਚੇਸ ਟਰੈਵਲ ਨੂੰ, ਠੀਕ ਹੈ, ਸਫੀਸ਼ੀਐਂਟ ਵਨ ਨੂੰ। ਕੀ ਤੁਸੀਂ ਮਲਟੀਪਲ ਵੀਜ਼ਾ ਲੈਣਾ ਚਾਹੁੰਦੇ ਹੋ?
नहीं, कभी भी तुसी जदों न्यूजीलैंड का वीज़ा अप्लाई कर रहे हो, मल्टीपल वीज़ा तुसी नहीं क्लिक करना है दोस्तों। इतने तुहाडी ट्रैवल डेट आ जाएगी, ट्रैवल डेट 7 तो 10 दिन के विच रखना दोस्तों, इस तो ज़्यादा ना रखियो, ठीक है जी। और इतने हैगा जी, अगर तुहाडे नाल कोई 16 साल तो अंदर दा बच्चा ट्रैवल कर रहा है, तो वो डिटेल आएगी, मतलब कि वो वास्ते तुहानू इतने वो देना पेगा, डिटेल देनी पेगी। तो साढ़े को नहीं हैगा, फिर असी सेव एंड क्लिक, तो फिर थोड़ा करैक्टर खुल जाएगा जी, मतलब कि थोड़े बारे कुछ पूछा जाएगा। ये सारे से तुम नो ही करना, क्योंकि ये पूछा है कि भी थोड़े ते कोई केस तो नहीं है, थोड़े ते कोई ऑफेंस तो नहीं है, ठीक है जी। तुहानू किसी कंट्री तो डिपोर्ट तो नहीं किया गया, एंट्री तो नहीं करन दी, या फिर थोड़ा न्यूजीलैंड का वीज़ा पहले जिदा भी रिफ्यूज़ होया वो बारे पूछेंगे। अगर होया तो उन्होंने यस करके डिटेल पानी, अदरवाइज नो कर देना। साडा नहीं होया इस करके नहीं नो किया, सेव एंड कंटिन्यू, तो फिर दोबारा ठीक कर देंगे। एक होर नवा पेज खुल जाएगा दोस्तों, जिहड़ा है तुहाडा हेल्थ का हैगा। ये तुहाडे कोलों पूछा है भी यह बीमारी है नहीं है, ठीक है जी। कोई मतलब तुहाडे डिजीज बारे पूछण दे ने, ते आपां नूं इहदे ते भी ज़्यादातर सारा नो करना है। अगर किसी नूं कोई डिजीज़ हैगी है तो वो बारे वो चेक करके दोस्तों अपना जिहड़ा हैगा वो यस करके उहदी डिटेल देनी पवेगी। मेन हैगा जी ए, तुसी जदों उन्होंने पूछना हैगा कि तुसी किन्ने दिन का स्टे मांगते पे हो, 1 मंथ एंड लैस का तुसी क्लिक करना है। क्योंकि अगर असी 10 दिन का ट्रैवल दिखा रहे हैं, तो अगर असी 1 तो 3 महीने का स्टे दिखा देंगे, तो साडा 99% वीज़ा जिहड़ा है वो रिफ्यूज़ होएगा, ठीक है जी। असी 1 मंथ एंड लैस ही उहदे ते क्लिक करना है, और फिर अगे जाके असी सेव एंड कंटिन्यू कर देना दोस्तों। सेव एंड कंटिन्यू ते क्लिक कर दे, एक होर नवा पेज खुल जाएगा दोस्तों। ये तुहानू सारी अपनी जी ऑफिस की डिटेल देनी हैगी है। इतने तुहाडा वर्किंग, यस आई एम वर्किंग, कदों तो वर्क कर रहे हो, दूसरे महीने तो 99 तो असी वर्क कर रहे हैं, ठीक है जी। तो की तुहाडी पोस्ट हैगी है, तुसी ओ इत्थे ओ लिखना हैगा, जो भी तुहाडी पोस्ट है वो लिखना है। तुसी कित्थे वर्क कर रहे हो, इंडिया दे विच वर्क कर रहे हैं दोस्तों, ठीक है। तुहाडा जिहड़ा स्टेट है वो किहड़ा है, साडा मैं नवी दिल्ली है, तुसी जिथे भी काम करते हो उत्थे दा तुहाडा जिहड़ी स्टेट है उहदा नाम आ जाएगा, ठीक है जी। किहड़े कित्थे बेस्ड हैगी है, इंडिया बेस्ड हैगा साडा, और फिर किहड़ी जगह ते स्टेट ते किहड़ी स्टेट ते, सेम उही ही आ जाएगा नवी दिल्ली दे विच, ठीक है जी। इत्थे तुसी अपनी कंपनी दा नाम लिख देना है दोस्तों, ठीक है जी। इत्थे तुसी हेड ऑफिस जो है उहदा वो लिख देना हैगा, इत्थे कंपनी दा नाम, इत्थे उहदा एड्रेस, इत्थे उहदा फोन नंबर आ जाएगा दोस्तों, ठीक है जी। इतने उन्हों का एड्रैस, इतने फोन नंबर, नंबर जो लिखोगे 9+ करके ही लिखना है दोस्तों, ठीक है जी। और इतने उन्होंने कंपनी का तुहाडा जिहड़ा हैगा वो ईमेल आई डी आ जाएगा। मैं अजे सिर्फ तुहानू जिहड़ा दसण वास्ते कुछ भी पा रहे हैं, ठीक है जी। तो असी सेव एंड कंटिन्यू तो क्लिक कर देंगे फिर एक बार। यह वार्निंग आएगी, अगर तुहाडा कोई डिटेल जी है वो गलत हैगी है, तो तुहानू वार्निंग आएगी, तुसी उन्होंने चैक करना है। अजे मैं फिलहाल तुहानू दस रहा, इस करके असी कंटिन्यू कर देने। सो जी, हुण है साडा रिलेशनशिप दा जिहड़ा हैगा स्टेटस दसना हैगा, ते आपां मैरिड हैगे हां, सिंगल हाँ, जो भी हैगे हां, तुसी अपना जिहड़ा हैगा दोस्तों स्टेटस पा देना, सिंगल पाता हैगा। और यह मेन हैगा सर, बहुत वधिया और अच्छे। अगर किसी कोल स्पोंसर हैगा दोस्तों, तो यह उहदे वास्ते हैगा। अगर तुहाडे कोल कोई स्पोंसर या तुहाडा कोई उत्थे कॉन्टैक्ट हैगा, तो तुसी उहनूं यस नूं क्लिक करना है, और उहदी सारी डिटेल पानी है, नाम और उहदा रिलेशनशिप, उहदा मतलब कि डेट ऑफ बर्थ, ठीक है, सारी उहदी डिटेल पा देनी है। और साडे कोल स्पोंसर नहीं है, इस करके असी नो कर देंगे दोस्तों। फिर अगे सेव एंड कंटिन्यू, जदों असी सेव एंड कंटिन्यू करांगे तो एक होर नवा पेज खुल जाएगा, ठीक है जी। सो आपां ने इहदे च दसना है कि आपां इह फॉर्म जिहड़ा हैगा वो खुद भरदे पए हैं। अगर तुसी किसी तों भरवाओगे और वो उन्होंने यस करके फिर जिहड़ा है वो डिटेल पाएगा, अदरवाइज असी हमेशा नो ही करांगे। जिवें नो करांगे सेम ही हैगा जी, आपां जिहड़ा उपर दस्सिया कि असी खुद ही अप्लाई कर रहे हैं, सैकेंड नूं भी नो करके असी सेव एंड कंटिन्यू ते दोस्तों क्लिक कर देना हैगा। सेव एंड कंटिन्यू ते क्लिक करन तो बाद यह जिहड़ा पेज हैगा सो दोस्तों, यह साडे सपोर्टिंग डॉक्यूमेंट का खुल जाएगा, ठीक है जी। ते इन्हां ने पूछा कि भाई जिहड़े तुहाडे सारे डॉक्यूमेंट तुसी जिहड़े अपलोड कर रहे हैगे ओह मेक श्योर कि इंग्लिश च होण, और अगर कोई भी किसी होर लैंग्वेज च हैगा तो उहदी ट्रांसलेशन जिहड़ी है दोस्तों वो तुसी इंग्लिश च करा के लगा देनी है, ठीक
ਠੀਕ ਹੈ ਜੀ। ਔਰ ਸਭ ਤੋਂ ਪਹਿਲਾ ਡਾਕੂਮੈਂਟ ਹੈਗਾ ਜੀ ਤੁਹਾਡਾ ਪਾਸਪੋਰਟ, ਤੁਸੀਂ ਆਪਣਾ ਪਾਸਪੋਰਟ ਜਿਹੜਾ ਹੈਗਾ ਉਹ ਅਪਲੋਡ ਕਰ ਦੇਣਾ ਹੈ ਦੋਸਤੋ, ਠੀਕ ਹੈ ਜੀ। ਪਾਸਪੋਰਟ ਅਪਲੋਡ ਕਰਨ ਤੋਂ ਬਾਅਦ ਤੁਹਾਡਾ ਜਿਹੜਾ ਨੈਸ਼ਨਲ ਆਈ ਕਾਰਡ, ਜੋ ਆਪਾਂ ਆਧਾਰ ਕਾਰਡ ਜਿਹੜਾ ਪਹਿਲਾਂ ਨੰਬਰ ਪਾਇਆ ਸੀਗਾ, ਠੀਕ ਹੈ ਜੀ, ਉਹ ਕਰ ਦੇਣਾ ਹੈਗਾ ਦੋਸਤੋ। ਹਾਊਸਹੋਲਡ ਰਜਿਸਟ੍ਰੇਸ਼ਨ, ਇਹਦੇ ਵਿੱਚ ਤੁਸੀਂ ਆਪਣਾ ਦੋਸਤੋ ਲਾਇਸੈਂਸ ਜਾਂ ਕੁਛ ਵੀ ਆਧਾਰ ਕਾਰਡ ਜਾਂ ਵੋਟਰ ਆਈ ਕਾਰਡ ਪਾ ਸਕਦੇ ਹੋ, ਇਹ ਇੰਨਾ ਜ਼ਰੂਰੀ ਹੈ ਨੀਗਾ, ਇਹ ਸਾਰੀ ਤੁਹਾਡੀ ਆਈਡੈਂਟੀਫਿਕੇਸ਼ਨ ਵਾਸਤੇ ਜਿਹੜਾ ਹੈ ਇਹਨਾਂ ਨੇ ਮੰਗਿਆ ਹੈਗਾ, ਠੀਕ ਹੈ ਜੀ। ਲਿਵਿੰਗ ਇਨ ਦਾ ਕੰਟਰੀ ਦੈਟ ਯੂ ਆਰ ਨੋਟ, ਬਟ ਤੁਸੀਂ ਇਹਨੂੰ ਨੋ ਹੀ ਕਰਨਾ ਹੈ ਦੋਸਤੋ, ਔਨ ਪਰਪਸ ਆਫ ਵਿਜ਼ਿਟ ਆ ਜਾਏਗਾ ਦੋਸਤੋ, ਅਤੇ ਆਪਣੇ ਇੱਥੇ ਜਿਹੜਾ ਹੈਗਾ ਆਪਣਾ ਕਵਰ ਲੈਟਰ ਔਰ ਆਈਟਨਰੀ ਪਾ ਦੇਣੀ ਹੈਗੀ ਹੈ। ਕਵਰ ਲੈਟਰ ਇੱਥੇ ਔਰ ਆਈਟਨਰੀ ਤੁਸੀਂ ਇੱਕ ਹੀ ਬਣਾ ਸਕਦੇ ਹੋ, ਠੀਕ ਹੈ ਜੀ, ਅਦਰਵਾਈਜ਼ ਜਿਹੜਾ ਤੁਸੀਂ ਅਲੱਗ ਅਲੱਗ ਵੀ ਪਾ ਸਕਦੇ ਹੋ ਦੋਸਤੋ। ਮਗਰ ਮੈਂ ਤੁਹਾਨੂੰ ਇਹ ਸੁਜੈਸਟ ਕਰਾਂਗਾ ਕਿ ਤੁਸੀਂ ਜਿਹੜਾ ਹੈ ਦੋਸਤੋ ਇੱਕੋ ਹੀ ਕਵਰ ਲੈਟਰ ਦੇ ਥੱਲੇ ਹੀ ਆਈਟਨਰੀ ਬਣਾ ਕੇ 8 ਜਾਂ 10 ਦਿਨ ਦੀ ਉਹ ਇਹਦੇ ਨਾਲ ਹੀ ਪਾ ਦਿਓ ਦੋਸਤੋ। ਫਾਈਲ ਜਿਹੜੀ ਹੈਗੀ ਮੇਰੇ ਕੋਲ PDF ਨਹੀਂ ਹੈ। ਨੈਕਸਟ ਹੈਗਾ ਜੀ, ਅਗਰ ਤੁਸੀਂ ਖੁਦ ਹੈਗੇ ਹੋ, ਤੁਹਾਡਾ ਬਿਜ਼ਨਸ ਹੈ, ਤਾਂ ਤੁਸੀਂ ਉਹਦਾ ਪਰੂਫ ਇੱਥੇ ਪਾਉਣਾ ਹੈ। ਅਦਰਵਾਈਜ਼ ਜਿਹੜਾ ਅਗਰ ਤੁਸੀਂ ਵਰਕਿੰਗ ਹੈਗੇ ਹੋ ਤਾਂ ਉੱਥੋਂ ਤੁਹਾਨੂੰ ਜਿਹੜੀ NOC ਮਿਲੀ ਹੋਏਗੀ ਦੋਸਤੋ, ਤੁਸੀਂ ਉਹ ਇੱਥੇ ਇੱਥੇ ਤੁਸੀਂ ਆਫਿਸ NOC ਅਟੈਚ ਕਰ ਦੇਣੀ ਹੈ, ਠੀਕ ਹੈ ਜੀ। ਇਹ ਤਾਂ ਸਰ ਜੀ ਉਹਦੇ ਵਾਸਤੇ ਜਿਹਦੇ ਕੋਲ ਆਸਟ੍ਰੇਲੀਆ ਦਾ ਕੋਈ ਵੀਜ਼ਾ ਹੈਗਾ, ਇਹਨੂੰ ਅਸੀਂ ਖਾਲੀ ਛੱਡ ਦਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਇਹ ਪੁੱਛੇਗਾ ਤੁਹਾਨੂੰ ਕਿ ਤੁਸੀਂ ਹੋਰ ਕੋਈ ਡਾਕੂਮੈਂਟ ਜਿਹੜਾ ਹੈਗਾ ਉਹ ਅਪਲੋਡ ਕਰਨਾ ਹੈ, ਅਤੇ ਬਿਲਕੁਲ ਕਰਨਾ ਹੈ, ਅਸੀਂ ਉਹਨੂੰ ਯੈਸ ਕਰ ਦਾਂਗੇ, ਠੀਕ ਹੈ ਜੀ। ਔਰ ਇੱਥੇ ਅਸੀਂ ਟਾਈਪ ਕਰਾਂਗੇ ਜਿਵੇਂ ਕਵਰ ਲੈਟਰ ਹੈਗਾ, ਅਸੀਂ ਕਵਰ ਲੈਟਰ ਉਹ ਕਰਨਾ ਹੈ ਜਾਂ ਕੋਈ ਫੈਮਿਲੀ ਦਾ ਕਰਨਾ ਹੈਗਾ, ਕੋਈ ਡਾਕੂਮੈਂਟ ਪਾਉਣਾ ਹੈਗਾ, ਠੀਕ ਹੈ ਜੀ। ਇਸ ਤਰ੍ਹਾਂ ਜੋ ਵੀ ਅਸੀਂ ਡਾਕੂਮੈਂਟ ਪਾਉਣਾ ਹੈ ਉਹ ਇੱਥੇ ਕਲਿੱਕ ਕਰਕੇ ਜੀ ਅਸੀਂ ਇੱਥੋਂ ਉਹਨੂੰ ਅਪਲੋਡ ਕਰ ਸਕਦੇ ਹਾਂ, ਠੀਕ ਹੈ ਜੀ। ਠੀਕ ਹੈ ਜੀ, ਅਸੀਂ ਜਿਵੇਂ ਅਪਲੋਡ ਕਰਾਂਗੇ ਤਾਂ ਫਿਰ ਇੱਥੇ ਐਡ ਅਨਦਰ ਡਾਕੂਮੈਂਟ ਕਰਾਂਗੇ ਅਤੇ ਇੱਕ ਹੋਰ ਖੁੱਲ੍ਹ ਜਾਏਗਾ। ਹੁਣ ਅਸੀਂ ਇੱਥੇ ਆਪਣੀ ਟਰੈਵਲ ਹਿਸਟਰੀ ਪਾ ਸਕਦੇ ਹਾਂ, ਇੰਪਲਾਇਮੈਂਟ ਦਾ ਲੈਟਰ ਪਾ ਸਕਦੇ ਹਾਂ, ਠੀਕ ਹੈ ਜੀ। ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਅਸੀਂ ਪਾ ਸਕਦੇ ਹਾਂ। ਇਹ ਹੈਗਾ ਜੀ ਟਰੈਵਲ ਹਿਸਟਰੀ, ਅਦਰ ਕੰਟਰੀ ਇਮੀਗ੍ਰੇਸ਼ਨ ਦਾ ਮਤਲਬ ਇਹ ਹੈ ਟਰੈਵਲ, ਤੁਹਾਡੀ ਟਰੈਵਲ ਹਿਸਟਰੀ, ਠੀਕ ਹੈ ਜੀ। ਹੁਣ ਅਸੀਂ ਐਡ ਹੋਰ ਕਰਕੇ ਹੋਰ ਵੀ ਡਾਕੂਮੈਂਟ ਜਿਹੜੇ ਪਾ ਸਕਦੇ, ਠੀਕ ਹੈ ਜੀ। ਇੱਥੇ ਆਪਾਂ ਸਾਰੇ ਡਾਕੂਮੈਂਟ ਕਰ ਦੇਣੇ। ਹੁਣ ਇਹਨਾਂ ਨੇ ਦੋਸਤੋ ਇੱਥੇ ਮੰਗਿਆ ਬੈਂਕ ਸਟੇਟਮੈਂਟ ਮੰਗੀ ਹੈ, ਜਿਹਦੇ ਵਿੱਚ ਤੁਹਾਡੇ ਕੋਲ $1,000 ਜਿਹੜਾ ਹੈ ਉਹ ਹੋਣਾ ਚਾਹੀਦਾ ਹੈ। ਔਰ ਇਹ ਪੁੱਛ ਰਿਹਾ ਕਿ ਤੁਸੀਂ ਆਪਣੀ ਬੈਂਕ ਸਟੇਟਮੈਂਟ ਦੇਣੀ ਹੈ। ਹਾਂਜੀ ਅਸੀਂ ਦੇਣੀ ਹੈਗੀ ਹੈ, ਠੀਕ ਹੈ ਜੀ। ਇੱਥੇ ਜਿਹੜਾ ਹੈਗਾ ਆਪਾਂ ਨੇ ਉਹਦੀ ਡਿਟੇਲ ਪਾਉਣੀ ਹੈਗੀ ਹੈ। ਸੋ ਦੋਸਤੋ ਇੱਥੇ ਤੁਹਾਨੂੰ ਆਪਣੇ ਬੈਂਕ ਦੀ ਡਿਟੇਲ ਪਾਉਣੀ ਹੈ, ਅਕਾਊਂਟ ਕਿਹੜਾ ਹੈਗਾ, ਸੇਵਿੰਗ ਅਕਾਊਂਟ ਹੈ, ਬੈਂਕ ਦਾ ਨਾਂ ਕਿਹੜਾ ਹੈਗਾ ਜੀ, ਠੀਕ ਹੈ। ਬ੍ਰਾਂਚ, IFSC ਕੋਡ, ਠੀਕ ਹੈ ਜੀ। ਵੈਲਿਊ ਆਫ ਫੰਡ, ਮਤਲਬ ਕਿ ਅਸੀਂ ਅਗਰ ਅਪਲਾਈ ਕਰਦੇ ਪਏ ਹਾਂ ਦੋਸਤੋ ਅਤੇ ਸਾਡੇ ਕੋਲ 4 ਤੋਂ 5 ਲੱਖ ਰੁਪਇਆ ਹੋਣਾ ਚਾਹੀਦਾ ਹੈਗਾ, ਅਤੇ ਅਸੀਂ ਇਹਨੂੰ ਕਰਾਂਗੇ 10 ਤੋਂ 12 ਹਜ਼ਾਰ NZD, ਔਰ ਇੱਥੇ ਅਸੀਂ ਜਿਹੜੀ ਹੈਗੀ ਹੈ ਦੋਸਤੋ ਬੈਂਕ ਸਟੇਟਮੈਂਟ ਜਿਹੜੀ ਹੈ ਉਹ ਆਪਣੀ ਅਪਲੋਡ ਕਰ ਦਾਂਗੇ, ਠੀਕ। ਦੋਸਤੋ ਆਪਾਂ ਥੱਲੇ ਆ ਜਾਂਦੇ ਹਾਂ ਔਰ ਦੇਖਦੇ ਹਾਂ ਕਿ ਅਦਰ ਡਾਕੂਮੈਂਟਸ ਅਗਰ ਅਸੀਂ ਅਪਲੋਡ ਕਰਨੇ ਤਾਂ ਉਹਨੂੰ ਯੈਸ ਕਰ ਦਾਂਗੇ। ਜਿਸ ਤਰ੍ਹਾਂ ਹੀ ਯੈਸ ਕਰਾਂਗੇ ਆਪਸ਼ਨ ਖੁੱਲ੍ਹ ਜਾਏਗਾ, ਇਹਦੇ ਵਿੱਚ ਅਸੀਂ ਦੋਸਤੋ ਆਪਣਾ ਐਡੀਸ਼ਨਲ ਪੁਰਾਣਾ ਪਾਸਪੋਰਟ ਪਾ ਸਕਦੇ ਹਾਂ, ਠੀਕ ਹੈ ਜੀ, ਬਰਥ ਸਰਟੀਫਿਕੇਟ, ਕਵਰ ਲੈਟਰ, ਡਰਾਈਵਿੰਗ ਲਾਇਸੈਂਸ, ਠੀਕ ਹੈ ਜੀ, ਇਹ ਸਾਰਾ ਕੁਝ ਪਾ ਸਕਦੇ ਹਾਂ।
ਹਾਊਸ ਹੋਲਡ ਰਜਿਸਟ੍ਰੇਸ਼ਨ ਮਤਲਬ ਸੀ ਏ ਰਿਪੋਰਟ ਜਾਂ ਤੁਹਾਡੇ ਕੋਲ ਜਿਹੜੀ ਤੁਹਾਡੀ ਰਜਿਸਟਰੀ ਹੈਗੀ ਹੈ ਉਹ ਪਾ ਸਕਦੇ ਹਾਂ, ਠੀਕ ਹੈ ਜੀ। ਔਰ ਕਾਫੀ ਸਾਰੀ ਚੀਜ਼ਾਂ ਇਹਦੇ 'ਚ, ਅਦਰ ਫਾਈਨੈਂਸ਼ੀਅਲ ਇਨਫੋਰਮੇਸ਼ਨ ਦੇ, ਅਸੀਂ ਸੀ ਏ ਰਿਪੋਰਟ ਪਾ ਸਕਦੇ ਹਾਂ, ਆਪਣੀ ਪੀ ਸੀ ਸੀ ਪਾ ਸਕਦੇ ਹਾਂ, ਕੁਆਲੀਫਿਕੇਸ਼ਨ ਪਾ ਸਕਦੇ ਹਾਂ, ਠੀਕ ਹੈ ਜੀ। ਔਰ ਥੱਲੇ ਆਵਾਂਗੇ, ਇਹਨੂੰ ਡਿਕਲੇਰੇਸ਼ਨ ਨੂੰ ਯੈਸ ਕਰਾਂਗੇ ਔਰ ਸੇਵ ਐਂਡ ਕੰਟੀਨਿਊ 'ਤੇ ਕਲਿੱਕ ਕਰ ਦਾਂਗੇ ਦੋਸਤੋ। ਲਾਸਟ ਹੈਗਾ ਸਾਡਾ ਰਿਵਿਊ ਔਰ ਡਿਕਲੇਰੇਸ਼ਨ। ਇਹ ਜਿਹੜਾ ਫੋਰਮ ਥੋੜ੍ਹਾ ਬਹੁਤ ਗਲਤ ਹੈ, ਇਸ ਕਰਕੇ ਇਹ ਦਿਖਾ ਰਿਹਾ ਹੈਗਾ ਦੋਸਤ। ਸਰ ਜਦੋਂ ਤੁਸੀਂ ਇਹ ਚੀਜ਼ਾਂ ਕਲੀਅਰ ਕਰ ਲਓਗੇ, ਇਹ ਤੁਹਾਡਾ ਅਗਰ ਐਕਸ਼ਨ ਰਿਕੁਆਇਰਡ ਨਹੀਂ ਆਏਗਾ, ਇਹਦਾ ਮਤਲਬ ਤੁਹਾਡੀ ਐਪਲੀਕੇਸ਼ਨ ਸਰ ਪੂਰੀ ਹੈਗੀ ਹੈ, ਔਰ ਫਿਰ ਤੁਹਾਡਾ ਇਹ ਜਿਹੜਾ ਰਿਵਿਊ ਆ ਜਾਏਗਾ, ਇਹ ਜਿਹੜਾ ਪੇਜ ਖੁੱਲੇਗਾ ਰਿਵਿਊ ਹੈ, ਤੁਸੀਂ ਉਸ ਐਪਲੀਕੇਸ਼ਨ ਨੂੰ ਸਾਰੇ ਨੂੰ ਰਿਵਿਊ ਕਰ ਲੈਣਾ ਹੈ ਦੋਸਤੋ। ਜੇ ਰਿਵਿਊ ਹੋ ਗਿਆ ਔਰ ਤੁਹਾਡੇ ਸਾਰੇ ਜਿਹੜੇ ਡਾਕੂਮੈਂਟ ਨੇ ਉਹ ਓਕੇ ਹੈਗੇ ਨੇ ਨਾ, ਤਾਂ ਤੁਸੀਂ ਦੋਸਤੋ ਆਪਣਾ ਸੇਵ ਐਂਡ ਐਜੈਕਟ ਕਰ ਦੇਣਾ ਹੈਗਾ। ਆਪਾਂ ਸੇਵ ਐਂਡ ਐਜੈਕਟ ਕਰਾਂਗੇ, ਅਸੀਂ ਸਾਰੀ ਆਪਣਾ ਰਿਵਿਊ ਕਰਨ ਤੋਂ ਬਾਅਦ ਜਿਹੜਾ ਹੈਗਾ, ਜਦ ਅਸੀਂ ਆਪਣੀ ਐਪਲੀਕੇਸ਼ਨ ਪੂਰੀ ਕਰ ਲਾਂਗੇ ਦੋਸਤੋ, ਅਤੇ ਅਸੀਂ ਕੀ ਕਰਨਾ ਹੈਗਾ, ਇਹਦੇ 'ਤੇ ਪੇ ਐਂਡ ਸਬਮਿਟ ਐਪਲੀਕੇਸ਼ਨ ਦੇ ਉੱਤੇ ਕਲਿੱਕ ਕਰਾਂਗੇ। ਅਤੇ ਜੇ ਸਿੰਗਲ ਬੰਦਾ ਹੈ ਤਾਂ 246 to 47 ਨਿਊਜ਼ੀਲੈਂਡ ਡਾਲਰ ਪੇ ਕਰਨਾ ਹੈ ਆਪਣੇ ਕ੍ਰੈਡਿਟ ਕਾਰਡ ਤੋਂ, ਔਰ ਈਜ਼ੀਲੀ ਫਿਰ ਵੇਟ ਕਰਨਾ ਕਿ ਤੁਹਾਡਾ ਵੀਜ਼ਾ ਕਦੋਂ ਆਉਂਦਾ ਹੈ ਦੋਸਤੋ। ਹੋਪ ਤੁਹਾਨੂੰ ਵੀਡੀਓ ਚੰਗਾ ਲੱਗਾ ਹੋਏਗਾ, ਵੀਡੀਓ ਥੋੜ੍ਹਾ ਲੰਬਾ ਹੋ ਗਿਆ ਸੀਗਾ, ਬਟ ਇਹਦੇ ਵਿੱਚ ਮੈਂ ਸਟੈਪ ਬਾਏ ਸਟੈਪ ਆਪਣੇ ਵੱਲੋਂ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਥੈਂਕ ਯੂ ਸੋ ਮੱਚ। ਸੋ ਦੋਸਤੋ, ਇਸ ਤਰੀਕੇ ਨਾਲ ਆਪਾਂ ਜਿਹੜੀ ਹੈਗੀ ਹੈ ਐਪਲੀਕੇਸ਼ਨ ਫਿਲ ਕਰ ਸਕਦੇ ਹਾਂ, ਠੀਕ ਹੈ ਜੀ। ਬਿਨਾਂ ਕਿਸੇ ਹਸਲ ਤੋਂ, ਬਿਨਾਂ ਕਿਸੇ ਏਜੰਟ ਤੋਂ ਅਸੀਂ ਖੁਦ ਬ ਖੁਦ ਜਿਹੜਾ ਹੈ ਪ੍ਰੋਸੈਸ ਕਰ ਸਕਦੇ ਹੈਗੇ ਹਾਂ। ਈਜ਼ੀ ਤਰੀਕਾ ਹੈਗਾ ਬਹੁਤ ਹੀ, ਅਗਰ ਤੁਸੀਂ ਵੀਡੀਓ ਨੂੰ ਸਟੈਪ ਬਾਏ ਸਟੈਪ ਦੇਖਿਆ ਹੋਏਗਾ ਤਾਂ ਤੁਹਾਨੂੰ ਸਾਰੀ ਗੱਲਬਾਤ ਜਿਹੜੀ ਉਹ ਸਮਝ ਆ ਗਈ ਹੋਏਗੀ ਕਿ ਤੁਸੀਂ ਕਿਸ ਤਰ੍ਹਾਂ ਖੁਦ ਬ ਖੁਦ ਹੈ ਜਿਹੜਾ ਵੀਜ਼ਾ ਲੈ ਸਕਦੇ ਹੋ ਦੋਸਤੋ, ਠੀਕ ਹੈ ਜੀ। ਵੀਜ਼ਾ ਅਪਲਾਈ ਕਰਨ ਤੋਂ ਬਾਅਦ 15 to 20 ਦਿਨ ਦਾ ਪ੍ਰੋਸੈਸਿੰਗ ਟਾਈਮ ਹੈਗਾ, ਉਸ ਦੇ ਵਿੱਚ ਤੁਹਾਨੂੰ ਇਹ ਮੇਲ ਜਿਹੜੇ ਮੇਲ ਦੇ ਆ ਜਾਏਗੀ ਜੇ ਤੁਹਾਡਾ ਵੀਜ਼ਾ ਜਿਹੜਾ ਹੈਗਾ ਉਹਦਾ ਕੀ ਰਿਜ਼ਲਟ ਆਇਆ ਦੋਸਤੋ, ਠੀਕ ਹੈ ਜੀ। ਸੋ ਉਮੀਦ ਕਰਨਾ ਵੀਡੀਓ ਤੁਹਾਨੂੰ ਚੰਗਾ ਲੱਗਾ ਹੋਏਗਾ ਯਾਰ, ਔਰ ਵੀਡੀਓ ਚੰਗਾ ਲੱਗਾ ਹੋਏਗਾ ਤਾਂ ਯਾਰ ਪਲੀਜ਼ ਸਬਸਕ੍ਰਾਈਬ ਮਾਈ ਚੈਨਲ, ਲਾਈਕ ਸ਼ੇਅਰ ਔਰ ਕਮੈਂਟ ਕਰ ਦਿਆ ਕਰੋ ਦੋਸਤੋ, ਠੀਕ ਹੈ ਜੀ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਰੱਬ ਰੱਖਾ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਜੀ।